और वो कोई भी नहीं खो सकता। सतगुरु जदों धीरज दे रहे सन ते गुरु के खिलाफ खबार जेड़े खबर देने वाले खबर नवीस सी ना उन्होंने बादशाह नूं दस्या भी गुरु नानक की नौवीं जोत ये थां पर थां जाके लोगों च प्रचार कर रहे ने ते सानू लगता भी इन्हां दे प्रचार नाल लोगों ने जाग जाना है। और इत्थे औरंगजेब का जिहड़ा फरमान एक जारी होया उहनूं अज भी दस्तावेज के तौर पर विद्वाना ने संभालिया है। कश्मीर का गवर्नर सी उहदा नां सी इफ्तखार खां। सब तो पहला औरंगजेब ने कश्मीर के गवर्नर इफ्तखार खां के नाम एक फरमान जारी किया क्योंकि किसी भी प्रांत के उपर कोई एक्शन गौरमेंट ने कर सब तो पहला गवर्नर नू हदायत होंगी भी आ कुछ कर वो फिर अगे अपने ज्यों ज्यों हेठले ऑफिसर उन्होंने हदायत देंदा। औरंगजेब ने सब तो पहला कश्मीर के गवर्नर नू ये हदायत दिती कि हिंदू हिंदू नरबीज हम करने ये अर्थ की बनते ने सुनियो भाई हिंदुस्तान दे विचो हिंदुआं दा असी बीज नाश करना है। प्रमाण ये जारी होया औरंगजेब वालों ते सब तो पहला इफ्तखार खां कश्मीर दा गवर्नर है उहदे नाम ते जारी होया भाई तू कश्मीर विच इस गल नू अमली जामा पहना इत्थे जिन्ने हिंदू ने पहला प्यार नाल उहनां नू कहो भी छड्ड दो अपना धर्म इस्लाम जिहड़े आउंदे मुबारक जिहड़े नहीं आउंदे तलवार दे जोर नाल ते जिहड़े फिर असलों ही मूल तो ही मुकर जाण ना मन्नण उहनां दा फस्ता वढ दिओ खत्म कर दिओ। तीन ही सिधांत सी सामने प्यार नाल तलवार दे जोर नाल ते जे कोई तलवार दे जोर नाल नहीं तो उहनूं मार मकाओ। जदों इह कश्मीर नूं क्यों चुनिया गया सवाल पैदा होएगा भी हिंदुस्तान के होर भी तो हिस्से ने। असल विच कश्मीर नूं इस वास्ते चुनिया गया भी इत्थे हिंदू धर्म के धार्मिक रहबर गुरु ब्राह्मण ज़्यादा वसदे सी पढ़े लिखे लोग ते हमेशा राजनीतिक लोगों का सरकारां दा काम हुंदा है भी जदों भी किसी धर्म का खात्मा करना है तो उस कौम नूं लीड देण वाले जिहड़े लोग हुंदे ने जां तां उहनां ते डोरे पा लो भई चौकी प्रॉपर्टी उहनां नूं कहो लो ऐश करो बस भेख तुसीं साडे वाला रख जिहड़ा तुसीं सिखां वाला जां दूजे तीजे तक वो रखना है। अंदर खाते गल्लां जिहड़ियां ने वो बिल्कुल धर्म तों उल्ट करनियां ने। चलदा काम तुसीं सियाणे हो सारे जानदे हो सब तो पहला कश्मीर दे ब्राह्मणा नूं इस वास्ते चुनिया गया क्योंकि ब्राह्मणा ने प्रचार करना सी हिंदूइज्म दा उहनां दे प्रचार नाल नवे हिंदू तैयार होने सी ते औरंगजेब ने सोचा भी जिहड़े प्रचार करन वाले ने पहला उहनां नूं ही पुछो भी तुसीं इस्लाम कबूल जे ओह ही कबूल लैण ते जे हो जे गुरु होणगे चेलियां ने आपे आप ओह जे बन जाणा है। बाणीकार तां कहिंदे ने ना भी ब्राह्मण गुरु है जगत का ते औरंगजेब कहिंदा भी सारियां नूं मारन नालों इह चंगा है भी जिहड़े इहनां दे धर्म दे प्रचारक गुरु ने ना धार्मिक आगू लीड देण वाले उहनां नूं पुछो भी उह इस्लाम च आउंदे ने कि नहीं आउंदे। कई चले गए होणे ने पर कई ऐसे अणख वाले सी उन्हें कहा भी नहीं असी मरदे मर जाएंगे पर ये अपना धर्म नहीं छड़ांगे। पर सोचते भी हुण इस तरह की विपता दे पहाड़ विच कौम नूं बचाया किवें जाए हुण ये तां नहीं ना भी वह कच्छां च हथ लैके बह जाते होने ने भी होण दिओ जो हुंदा है नहीं। उन्हां विचों पंडित किरपा राम जिहड़ा आगू सी वो अपने 16 नाल साथियों नू लैके ना ते श्री आनंदपुर साहब चल के आया। अजे आनंदपुर साहब उहदा नाम नहीं सी नाम चक नानकी सी नगर दा गुरु तेग बहादुर पातशाह दे कोल 1675 पहुंचे।
ਔਰ ਇਹਨਾਂ ਆ ਕੇ ਫਰਿਆਦ ਕੀਤੀ ਵੀ ਮਹਾਰਾਜ ਸਾਡੇ ਧਰਮ ਨੂੰ ਇਸ ਤਰ੍ਹਾਂ ਖਤਮ ਕੀਤਾ ਜਾ ਰਿਹਾ ਅਤੇ ਸਵਾਲ ਪੈਦਾ ਹੋਏਗਾ ਵੀ ਉਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਹੀ ਕਿਉਂ ਆਏ। ਮੈਂ ਹਵਾਲਾ ਹੀ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ ਵੀ ਪਿਛਲਾ 250-300 ਸਾਲ ਦਾ ਰਿਕਾਰਡ ਦੱਸਦਾ ਸੀ ਵੀ ਹਿੰਦੁਸਤਾਨ ਦੇ ਵਿੱਚ ਵਕਤ ਦੇ ਬਾਦਸ਼ਾਹ ਨੂੰ ਜੇ ਕਿਸੇ ਨੇ ਸਾਹਮਣੇ ਖੜੋ ਕੇ ਉਹਦੇ ਮੂੰਹ 'ਤੇ ਉਹਨੂੰ ਕਿਹਾ ਨਾ ਵੀ ਇਉਂ ਨਹੀਂ ਇਉਂ, ਅਤੇ ਉਹ ਕੇਵਲ ਇੱਕ ਗੁਰੂ ਨਾਨਕ ਦੇ ਘਰ ਦੇ ਹਿੱਸੇ ਆਇਆ। ਜੇ ਬਾਬਰ ਹੋਇਆ ਅਤੇ ਬਾਬਰ ਨੂੰ ਕਿਹਾ ਵੀ ਤੂੰ ਜ਼ਬਰ ਕਰਦਾ ਅਤੇ ਉਹ ਕਿਹਨਾਂ ਦੇ ਹਿੱਸੇ ਆਇਆ? ਉਹ ਗੁਰੂ ਨਾਨਕ ਸਾਹਿਬ ਦੇ ਹਿੱਸੇ ਆਇਆ ਵੀ ਬਾਬਰ ਨੂੰ ਜ਼ਾਬਰ ਕਿਹਾ। ਵਕਤ ਸ਼ਾਹਜਹਾਨ ਦਾ ਹੈ ਅਤੇ ਉਹਦੇ ਸਾਹਮਣੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਵੀ ਇਵੇਂ ਨਹੀਂ ਜ਼ੁਲਮ ਕਰਨ ਦਿਆਂਗੇ, ਇਵੇਂ ਨਹੀਂ ਮਨਮਾਨੀਆਂ ਕਰਨ ਦਿਆਂਗੇ। ਹੁਣ ਇਹ ਇਤਿਹਾਸਕ ਹਵਾਲੇ ਦੱਸਦੇ ਸਨ ਵੀ ਜੇ ਕਿਸੇ ਨੇ ਯੂਰਤ ਵਿਖਾਈਏ ਨਾ ਬਈ ਵਕਤ ਦੇ ਬਾਦਸ਼ਾਹ ਦੇ ਸਾਹਮਣੇ ਸੱਚ ਕਹਿਣ ਦੀ, ਅਤੇ ਉਹ ਇੱਕੋ ਇੱਕ ਗੁਰੂ ਨਾਨਕ ਦਾ ਧਰਮ, ਗੁਰੂ ਨਾਨਕ ਦਾ ਘਰ ਹੈ ਜਿਹੜਾ ਵਕਤ ਦੇ ਬਾਦਸ਼ਾਹ ਦੇ ਸਾਹਮਣੇ ਦਲੀਲ ਨਾਲ ਸੱਚ ਰੱਖਦਾ ਔਰ ਅੜਦਾ ਹੈ ਬਈ ਤੈਨੂੰ ਇੱਦਾਂ ਨਹੀਂ ਕਰਨ ਦਿਆਂਗੇ। ਹੁਣ ਉਹਨਾਂ ਵਿਚਾਰਿਆਂ ਨੇ ਵੇਖਿਆ ਵੀ ਕਿਹੜਾ ਐਸਾ ਹੋਏਗਾ ਜਿਹੜਾ ਵਕਤ ਦੇ ਬਾਦਸ਼ਾਹ ਦੇ ਸਾਹਮਣੇ ਸਾਡੀ ਫਰਿਆਦ ਸੁਣ ਕੇ ਅਤੇ ਉਹ ਸਾਡੀ ਮਦਦ ਕਰੇ। ਹੁਣ ਉਹ ਸਿਆਣੇ ਸਨ ਪੰਡਿਤ, ਅਕਸਰ ਉਹ ਸਤਿਗੁਰੂ ਕਸ਼ਮੀਰ ਦੀ ਧਰਤੀ 'ਤੇ ਵੀ ਪ੍ਰਚਾਰ ਨੂੰ ਗਏ, ਗੁਰੂ ਚਰਨਾਂ ਦੀ ਸੰਗਤ ਉਹਨਾਂ ਨੇ ਕਬੂਲੀ ਹੋਏਗੀ, ਉਹਨਾਂ ਨੂੰ ਪਤਾ ਹੋਏਗਾ ਵੀ ਗੁਰੂ ਨਾਨਕ ਦੇ ਘਰੋਂ ਤਾਂ ਆਵਾਜ਼ ਨਿਕਲਦੀ ਬਈ ਜੋ ਸ਼ਰਨ ਆਵੇ ਅਤੇ ਸਿਕੰਠ ਲਾਵੇ ਬਿਰਦ ਸੁਆਮੀ ਸੰਦਾ, ਭਾਈ ਸ਼ਰਨ ਆਇਆਂ ਦੀ ਗੁਰੂ ਬਾਂਹ ਫੜਦਾ, ਨਿਆਸਰਿਆਂ ਨੂੰ ਗੁਰੂ ਆਸਰਾ ਦਿੰਦਾ। ਇਹ ਦੁਖੀ ਬਿਪਰ ਜਦੋਂ ਸ਼੍ਰੀ ਆਨੰਦਪੁਰ ਸਾਹਿਬ ਚੱਲ ਕੇ ਬ੍ਰਾਹਮਣ ਫਰਿਆਦੀ ਹੋ ਆਏ ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲੋਂ ਉਹਨਾਂ ਫਰਿਆਦ ਕੀਤੀ ਵੀ ਮਹਾਰਾਜ ਸਾਡੀ ਬਾਂਹ ਫੜੋ, ਅਸੀਂ ਦੁਖੀ ਹਾਂ, ਸਾਡੇ ਧਰਮ ਨੂੰ ਖਤਰਾ ਹੈ। ਅਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕੋ ਹੀ ਬਚਨ ਕਿਹਾ ਸੀ ਵੀ ਤੁਸੀਂ ਔਰੰਗਜ਼ੇਬ ਨੂੰ ਇਹ ਗੱਲ ਕਹਿ ਦਿਉ ਵੀ ਅਸੀਂ ਸਲਾਹ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਹੁਕਮ ਸੀ ਵੀ ਦੱਸੋ ਇਸਲਾਮ ਕਬੂਲਣਾ ਹੈ ਜਾਂ ਇਸ ਦੁਨੀਆਂ ਤੋਂ ਜਾਣਾ ਹੈ। ਅਤੇ ਉਹਨਾਂ ਕਿਹਾ ਵੀ ਸਾਨੂੰ ਚੰਦ ਦਿਨ ਦੀ ਮੌਲਤ ਦੇ ਦਿਓ, ਅਸੀਂ ਫੈਸਲਾ ਵਿਚਾਰ ਕਰਕੇ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਕਰਨਾ। ਤੋ ਜਿਹੜੇ ਉਹਨਾਂ ਨੂੰ ਚੰਦ ਰੋਜ਼ ਮਿਲੇ ਸਨ ਉਹਦੇ ਵਿੱਚ ਉਹ ਫਰਿਆਦੀ ਹੋਏ ਵੀ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਇਹ ਪਤਾ ਹੈ ਵੀ ਗੁਰੂ ਨਾਨਕ ਸਾਹਿਬ ਦੇ ਘਰ ਤੋਂ ਬਿਨਾਂ ਸਾਡੀ ਕਿਸੇ ਬਾਂਹ ਨਹੀਂ ਫੜਨੀ, ਅਸੀਂ ਆਏ ਹਾਂ। ਅਤੇ ਹੁਣ ਜੇ ਗੁਰੂ ਸਾਹਿਬ ਕੋਲ ਆਏ ਅਤੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਵੀ ਜਾਓ ਤੁਸੀਂ ਆਪਣਾ ਪ੍ਰਬੰਧ ਕਰੋ, ਸਤਿਗੁਰੂ ਕਹਿਣ ਲੱਗੇ ਵੀ ਨਹੀਂ ਜੇ ਤੁਸੀਂ ਆ ਗਏ ਗੁਰੂ ਨਾਨਕ ਦੇ ਘਰ ਦਾ ਆਸਰਾ ਤੱਕ ਕੇ ਆਏ ਹੋ ਅਤੇ ਜਾਓ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਤੁਸੀਂ ਇੱਕ ਸੁਨੇਹਾ ਭੇਜ ਦਿਓ ਔਰੰਗਜ਼ੇਬ ਤੱਕ ਬਈ ਸਾਡੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਨੇ, ਜਾਓ ਜੇ ਉਹਨਾਂ ਨੂੰ ਇਸਲਾਮ ਵਿੱਚ ਲੈ ਆਓ ਅਸੀਂ ਆਪਣੇ ਆਪ ਆ ਜਾਵਾਂਗੇ। ਤੁਹਾਨੂੰ ਇਹਨੇ ਕਤਲ ਕਰਨ ਦੀ ਰੋਜ਼ਾਨਾ ਸਵਾ ਸਵਾ ਮਣ ਜੰਜੂ ਲਾ ਕੇ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਨ ਦੀ ਲੋੜ ਹੀ ਨਹੀਂ, ਜਾਓ ਸਾਡੇ ਧਾਰਮਿਕ ਆਗੂ ਨੂੰ ਤੁਸੀਂ ਲੈ ਆਓ। ਅਤੇ ਮੈਂ ਬੇਨਤੀ ਕਰਾਂਗਾ ਵੀ ਜੇ ਕਿਸੇ ਨੇ ਆਗੂ ਬਣਨਾ ਹੈ ਤਾਂ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਤੋਂ ਸਿੱਖੇ। ਬਚਨ ਦੇ ਦਿੱਤਾ ਅਤੇ ਫਿਰ ਬਚਨ ਦੇ ਕੇ ਸਿਰ ਜਾਂਦਾ ਹੈ ਅਤੇ ਚਲਾ ਜਾਏ, ਪਰ ਆਪਣੇ ਕੀਤੇ ਹੋਏ ਵਾਅਦੇ ਤੋਂ ਟਸ ਤੋਂ ਮਸ ਨਹੀਂ ਹੋਣਾ। ਜੋ ਬਚਨ ਕਰ ਦਿੱਤਾ ਉਹਦੇ 'ਤੇ ਖਰੇ ਉਤਰਨਾ। ਔਰ ਉਹਨਾਂ ਵਕਤ ਦੇ ਉਹ ਨਾਇਲਕਾਰਾਂ ਨੂੰ ਕਿਹਾ ਵੀ ਸਾਡੇ ਧਾਰਮਿਕ ਰਹਿਬਰ ਗੁਰੂ ਤੇਗ ਬਹਾਦਰ ਜਾਓ ਉਹਨਾਂ ਨੂੰ ਇਸਲਾਮ 'ਚ ਲਾਇਓ ਅਸੀਂ ਆਪਣੇ ਆਪ ਆ ਜਾਂ। ਬਾਦਸ਼ਾਹ ਨੇ ਵੀ ਸੋਚਿਆ ਬਈ ਇਹ ਤਾਂ ਗੱਲ ਹੀ ਬੜੀ ਸੌਖੀ ਹੈ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਆਗਰੇ ਤੋਂ ਗ੍ਰਿਫਤਾਰ ਕੀਤਾ ਗਿਆ, ਇਹਨਾਂ ਦੇ ਨਾਲ ਤਿੰਨ ਸਿੱਖ ਵੀ ਗ੍ਰਿਫਤਾਰ ਹੋਏ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ। ਦਿੱਲੀ ਲਿਆਂਦਾ ਗਿਆ
ਤੇ ਜਿੱਥੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸ਼ੀਸ਼ ਗੰਜ ਸਾਹਿਬ ਗੁਰੂ ਘਰ ਅੱਜ ਸ਼ੋਭਨੀਕ ਹੈ, ਇੱਥੇ ਇਹ ਗੱਲ ਧਿਆਨ ਰੱਖਣ ਯੋਗ ਹੈ ਵੀ ਉਸ ਵਕਤ ਆਪ ਔਰੰਗਜ਼ੇਬ ਬਾਦਸ਼ਾਹ ਹਸਨ ਅਬਦਾਲ ਕਿਸੇ ਮੁਹਿੰਮ 'ਤੇ ਗਿਆ ਹੋਇਆ ਸੀ, ਪਰ ਸਾਰੀ ਕਾਰਵਾਈ ਉਹਦੇ ਹੁਕਮ ਨਾਲ ਚੱਲ ਰਹੀ ਸੀ। ਉਹਨੇ ਫਰਮਾਨ ਜਾਰੀ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਾਂ ਤਾਂ ਇਸਲਾਮ ਵਿੱਚ ਲਿਆਓ, ਜਾਂ ਇਹਨਾਂ ਨੂੰ ਕਹੋ ਕਰਾਮਾਤਾਂ ਦਿਖਾਉਣ। ਜੇ ਇਸਲਾਮ ਵਿੱਚ ਵੀ ਨਹੀਂ ਆਉਣਾ, ਕਰਾਮਾਤ ਵੀ ਨਹੀਂ ਦਿਖਾਉਣੀ, ਤਾਂ ਇਹਨਾਂ ਨੂੰ ਕਹੋ ਵੀ ਫਿਰ ਮੌਤ ਦੇ ਲਈ ਤੁਸੀਂ ਆਪਣੀ ਤਿਆਰੀ ਕਰ ਲਓ, ਫਿਰ ਤੁਹਾਨੂੰ ਖਤਮ ਕਰ ਦਿੱਤਾ ਜਾਏਗਾ। ਔਰ ਇਹ ਸਾਰਾ ਕੁਝ ਵਕਤ ਦੇ ਧਾਰਮਿਕ ਰਹਿਬਰ ਕਾਜ਼ੀ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੇ ਸਾਹਮਣੇ ਰੱਖਿਆ ਗਿਆ ਵੀ ਮਹਾਰਾਜ ਬਾਦਸ਼ਾਹ ਦਾ ਫਰਮਾਨ ਹੈ ਵੀ ਇਸਲਾਮ ਕਬੂਲੋ। ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਵੀ ਧਰਮ ਕਿਸ, ਅਸੀਂ ਤਾਂ ਸਗੋਂ ਉਹਨਾਂ ਦਾ ਧਰਮ ਖਤਰੇ 'ਚ ਹੈ, ਅਸੀਂ ਉਹਨਾਂ ਦੀ ਹਾਮੀ ਭਰਨਾ ਆ ਅਤੇ ਤੁਸੀਂ ਸਾਨੂੰ ਵੀ ਕਹਿ ਰਹੇ ਹੋ ਵੀ ਇਸਲਾਮ ਕਬੂਲੋ। ਧਰਮ ਕਿਸੇ ਦਾ ਵੀ ਹੈ, ਹਰ ਇੱਕ ਨੂੰ ਆਪਣੇ ਆਪਣੇ ਧਰਮ ਵਿੱਚ ਆਜ਼ਾਦੀ ਨਾਲ ਰਹਿਣ ਦਾ ਅਧਿਕਾਰ ਹੈ, ਔਰ ਉਹ ਅਧਿਕਾਰ ਕੋਈ ਖੋ ਨਹੀਂ ਸਕਦਾ। ਮਹਾਰਾਜ ਕਹਿੰਦੇ ਵੀ ਇਹ ਨਹੀਂ ਹੋ ਸਕਦਾ ਇਸਲਾਮ ਕਬੂਲੋ, ਦੂਜੀ ਗੱਲ ਫਿਰ ਕਰਾਮਾਤ ਦਿਖਾਓ, ਕਿਉਂਕਿ ਰਾਮ ਰਾਏ ਤੁਹਾਡਾ ਹੀ ਪੋਤਾ ਹੈ, ਰਾਮ ਰਾਏ ਹੈ ਤੁਮਰੋ ਪੋਤਾ, ਸਦਾ ਸ਼ਾਹ ਅਨੁਸਾਰ ਹੀ ਹੋਤਾ, ਤੁਹਾਡੇ ਤੋਂ ਪਹਿਲਾਂ ਰਾਮ ਰਾਏ ਆਇਆ ਸੀ ਅਤੇ ਬਾਦਸ਼ਾਹ ਨੇ ਕਿਹਾ ਸੀ ਕਰਾਮਾਤਾਂ ਦਿਖਾਓ ਨਾ ਬਣੇ, ਤੁਸੀਂ ਵੀ ਦਿਖਾਓ ਜੇ ਆਪਣੀ ਜਾਨ ਬਖਸ਼ਵਾਉਣੀ ਹੈ ਤਾਂ। ਮਹਾਰਾਜ ਨੇ ਉੱਥੇ ਬਚਨ ਕਹਿ ਵੀ ਨਹੀਂ, ਕਰਾਮਾਤ ਗੁਰੂ ਨਾਨਕ ਦੇ ਘਰ ਵਿੱਚ ਕਹਿਰ ਹੈ, ਕਰਾਮਾਤ ਕਹਿਰ ਹੈ। ਔਰ ਇਹ ਸਿਧਾਂਤ ਦੀ ਬਾਤ ਹੈ, ਅੱਖੋਂ ਪਰੋਖੇ ਨਹੀਂ ਕਰਨ ਵਾਲੀ। ਮਹਾਰਾਜ ਕਹਿੰਦੇ ਵੀ ਨਹੀਂ, ਕਰਾਮਾਤ ਗੁਰੂ ਨਾਨਕ ਦੇ ਘਰ ਵਿੱਚ ਇਹਨੂੰ ਕੋਈ ਥਾਂ ਨਹੀਂ। ਅਤੇ ਫਿਰ ਤੁਹਾਨੂੰ ਖਤਮ ਕੀਤਾ ਜਾਏਗਾ। ਮਹਾਰਾਜ ਕਹਿੰਦੇ ਉਹਦੇ ਲਈ ਅਸੀਂ ਤਿਆਰ ਹਾਂ, ਅਸੀਂ ਤਿਆਰੀ ਕਰਕੇ ਚੱਲੇ ਹਾਂ। ਫਿਰ ਗੁਰੂ ਸਾਹਿਬ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਤਿੰਨ ਸਿੱਖ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਗੁਰੂ ਸਾਹਿਬ ਨੂੰ ਇੱਕ ਪਿੰਜਰੇ 'ਚ ਕੈਦ ਕੀਤਾ। ਉਹਨਾਂ ਦੇ ਪਿੰਜਰੇ ਦੇ ਸਾਹਮਣੇ ਚਾਂਦਨੀ ਚੌਂਕ ਦੇ ਵਿੱਚ ਪਹਿਲਾਂ ਬੜੇ ਖੌਫਨਾਕ ਤਰੀਕੇ ਨਾਲ ਤਿੰਨ ਸਿੱਖਾਂ ਨੂੰ ਵਾਰੀ ਵਾਰੀ ਸ਼ਹੀਦ ਕੀਤਾ ਗਿਆ। ਖੌਫਨਾਕ ਤਰੀਕਾ ਇਸ ਲਈ ਵਰਤਿਆ ਗਿਆ ਵੀ ਸ਼ਾਇਦ ਅਕਸਰ ਸੁਭਾਵਕ ਐਸਾ ਹੁੰਦਾ ਹੈ, ਤੁਸੀਂ ਅੱਜ ਵੀ ਵਿਚਰਦੇ ਹਾਂ, ਆਪਾਂ ਵੇਖਦੇ ਹਾਂ ਵੀ ਕਿਸੇ ਬੰਦੇ ਨੂੰ ਭੈ ਪੀਤ ਕਰਨਾ ਹੋਵੇ, ਕਿਸੇ ਤੋਂ ਕੁਛ ਮਨਾਉਣਾ ਹੋਵੇ, ਉਹਦੇ ਸਾਹਮਣੇ ਉਹਦੇ ਕਿਸੇ ਦੂਜੇ ਸਾਥੀ ਦੇ ਉੱਪਰ ਵਕਤ ਦੇ ਲੋਕ ਤਸ਼ੱਦਦ ਕਰਦੇ ਨੇ ਭਈ ਉਹਦਾ ਤਸ਼ੱਦਦ ਵੇਖ ਕੇ ਬੰਦਾ ਦਹਿਲ ਜਾਏ ਬਈ ਮੇਰੇ ਨਾਲ ਵੀ ਇਹ ਅਸ਼ਰ ਹੋਏਗਾ, ਅਤੇ ਉਹ ਸਾਰਾ ਕੁਝ ਉਗਲ ਦਿੰਦਾ। ਇਹ ਕੁਝ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਸਾਥੀਆਂ ਨੂੰ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ ਬਈ ਇਹ ਵੇਖ ਕੇ ਗੁਰੂ ਸਾਹਿਬ ਸ਼ਾਇਦ ਦਹਿਲ ਜਾਣ ਵੀ ਨਹੀਂ, ਅਸੀਂ ਇਸਲਾਮ ਕਬੂਲ ਕਰਦੇ ਹਾਂ। ਭਾਈ ਦਿਆਲਾ ਜੀ ਹੋਰਾਂ ਨੂੰ ਦੇਗ 'ਚ ਉਬਾਲਿਆ ਗਿਆ, ਭਾਈ ਸਤੀ ਦਾਸ ਜੀ ਹੋਰਾਂ ਨੂੰ ਰੂੰ ਵਿੱਚ ਲਪੇਟ ਕੇ ਅਤੇ ਅੱਗ ਦੇ ਹਵਾਲੇ ਕਰ ਦਿੱਤਾ ਗਿਆ, ਅੱਗ ਦੀਆਂ ਲਫਟਾਂ ਦੇ, ਬਈ ਸ਼ਾਇਦ ਇਹ ਖੌਫਨਾਕ ਤਸੀਹੇ ਵੇਖ ਕੇ, ਆਪਣੇ ਸਿੱਖਾਂ ਦਾ ਅਸ਼ਰ ਵੇਖ ਕੇ ਅਤੇ ਗੁਰੂ ਤੇਗ ਬਹਾਦਰ ਸਾਹਿਬ ਦਹਿਲ ਜਾਣ ਬਈ ਅਸੀਂ ਇਸਲਾਮ ਕਬੂਲ ਲਿਆ, ਉਹ ਸਾਡੀ ਗੱਲ ਮੰਨ ਜਾਣ। ਵਕਤ ਦੀ ਗੌਰਮਿੰਟਾਂ ਇਹ ਤਸ਼ੱਦਦ ਇੱਦਾਂ ਦਾ ਕਰਦੀਆਂ ਆਈਆਂ ਨੇ, ਕਰ ਰਹੀਆਂ ਨੇ, ਔਰ ਕਰਦੀਆਂ ਰਹਿਣਗੀਆਂ ਆਪਣੀ ਗੱਲ ਮਨਵਾਉਣ ਵਾਸਤੇ। ਪਰ ਐਸਾ ਹੋਇਆ ਨਹੀਂ। ਮੈਨੂੰ ਇੱਥੇ ਇੱਕ ਪੰਜਾਬੀ ਦੇ ਸ਼ਾਇਰ ਦੇ ਬੋਲ ਚੇਤੇ ਆਉਂਦੇ ਨੇ, ਇੱਕ ਅਦੀਬ ਲਿਖਦਾ ਵੀ ਹੁਣ ਫਰਮਾਨ ਜਾਰੀ ਹੋਇਆ ਵੀ ਸਤਿਗੁਰੂ ਤੁਹਾਨੂੰ ਫਿਰ
ਜਿਹੜਾ ਹੈ ਉਹ ਕਤਲ ਕਰ ਦਿੱਤਾ ਜਾਣਾ ਹੈ। ਅਤੇ ਪੰਜਾਬੀ ਦਾ ਇੱਕ ਸ਼ਾਇਰ ਲਿਖਦਾ ਹੈ ਕਿ ਕਤਲ ਗਾਹ ਵੱਲ ਹੱਸਦਾ ਹੱਸਦਾ ਗੁਰੂ ਨਾਨਕ ਦਾ ਨੂਰ ਜਾ ਰਿਹਾ ਹੈ। ਗੁਰੂ ਤੇਗ ਬਹਾਦੁਰ ਜ਼ੁਲਮ ਨੂੰ ਕਰਨ ਚੱਕਣਾ ਚੂਰ ਜਾ ਰਿਹਾ, ਵੇਖੀ ਹੋਨਾ ਡੋਲੀ ਪਣਤਾ, ਸਤਿਗੁਰੂ ਮੁੱਲ ਜਨੇਊ ਦਾ ਪਾ ਦੇਵੇਗਾ, ਹੁਣ ਤੇਰਾ ਤੱਗ ਨਹੀਂ ਕੱਟਦਾ, ਸਤਿਗੁਰੂ ਆਪਣਾ ਸੀਸ ਕਟਵਾ ਦੇਵੇਗਾ। ਗੁਰੂ ਤੇਗ ਬਹਾਦੁਰ ਸਾਹਿਬ ਜਾ ਰਹੇ ਚਾਂਦਨੀ ਚੌਂਕ ਦੇ ਵਿੱਚ, ਨਵੰਬਰ ਦੀ 11 ਤਰੀਕ ਹੈ ਔਰ ਈਸਵੀ ਸੰਨ 1675 ਹੈ। ਬੜੇ ਲੋਕਾਂ ਦੀ ਭੀੜ ਆਲੇ ਦੁਆਲੇ ਚਾਂਦਨੀ ਚੌਂਕ ਦੇ ਖੜ੍ਹੀ ਹੈ, ਕੁਝ ਦਰਖਤਾਂ 'ਤੇ ਚੜ੍ਹੇ ਨੇ ਵੇਖਣ ਵਾਸਤੇ, ਕੁਝ ਘਰਦਿਆਂ ਬਨੇਰਿਆਂ 'ਤੇ। ਅਤੇ ਫਰਮਾਨ ਇਹ ਸੀ ਔਰੰਗਜ਼ੇਬ ਦਾ ਬਈ ਗੁਰੂ ਤੇਗ ਬਹਾਦੁਰ ਸਾਹਿਬ ਨੂੰ ਕਤਲ ਕਰਕੇ ਨਾ, ਔਰ ਇਹਨਾਂ ਦੇ ਸਰੀਰ ਦੇ ਟੁਕੜੇ ਕਰਕੇ, ਟੁਕੜੇ ਸਾਰੇ ਦਿੱਲੀ ਦੇ ਬਾਜ਼ਾਰਾਂ ਗਲੀਆਂ ਦੇ ਵਿੱਚ ਲਟਕਾ ਦਿਓ। ਕਿਉਂ? ਕਿ ਪਰਜਾ ਭੈ ਭੀਤ ਹੋ ਜੇ, ਸਾਡੇ ਖਿਲਾਫ ਕੋਈ ਐਕਸ਼ਨ ਨਾ ਲੈ ਸਕੇ, ਭਈ ਲੋਕ ਵੇਖ ਕੇ ਸਹਿਮ ਜਾਣ ਵੀ ਗੁਰੂ ਸਾਹਿਬ ਨਾਲ ਇਹ ਹੋਇਆ, ਸਾਡੇ ਨਾਲ ਵੀ ਹੋਏਗਾ, ਚੁੱਪ ਕਰ ਜਾਓ। ਐਸਾ ਹੁੰਦਾ ਨਾ ਬਈ, ਹਕੂਮਤ ਆਪਣੀ ਗੱਲ ਮਨਵਾਉਣ ਵਾਸਤੇ ਲੋਕਾਂ ਵਿੱਚ ਇੱਦਾਂ ਦਾ ਸਹਿਮ, ਭਈ ਲੋਕ ਖਾਮੋਸ਼ ਹੋ ਜਾਣ, ਅਸੀਂ ਜੋ ਮਰਜ਼ੀ ਕਰੀਏ, ਸਾਡੇ ਵਿਰੁੱਧ ਕੋਈ ਆਵਾਜ਼ ਨਾ ਉਠਾਏ, ਕੋਈ ਐਕਸ਼ਨ ਨਾ ਕਰ ਸਕੇ। ਅਤੇ ਔਰੰਗਜ਼ੇਬ ਦਾ ਹੁਕਮ ਸੀ ਗੁਰੂ ਤੇਗ ਬਹਾਦੁਰ ਸਾਹਿਬ ਦੇ ਸਰੀਰ ਦੇ ਟੁਕੜੇ ਕਰਕੇ ਅਤੇ ਦਿੱਲੀ ਦੇ ਬਾਜ਼ਾਰਾਂ ਗਲੀਆਂ 'ਚ ਲਟਕਾ ਦਿਓ, ਤਾਂ ਜੋ ਲੋਕ ਵੇਖ ਕੇ ਭੈ ਭੀਤ ਹੋ ਜਾਣ, ਅਸੀਂ ਮਨ ਮਰਜ਼ੀਆਂ ਕਰੀਏ ਅਤੇ ਸਾਡੇ ਖਿਲਾਫ ਕੋਈ ਕੱਲ੍ਹ ਨੂੰ ਉੱਠੇ ਨਾ। ਪਰ ਗੁਰੂ ਸਾਹਿਬ ਦੀ ਸਾਰੀ ਤਿਆਰੀ ਪਹਿਲੋਂ ਸੀ, ਸਿੱਖ ਪਹਿਲੋਂ ਲਾਏ ਹੋਏ ਸੀ ਬਈ ਅਸੀਂ ਇਹ ਸਾਕਾ ਵਰਤਾਉਣਾ ਅਤੇ ਤੁਸੀਂ ਇਸ ਸਰੀਰ ਨੂੰ ਇੱਥੇ ਨਹੀਂ ਰਹਿਣ ਦੇਣਾ, ਤੁਸੀਂ ਸੰਭਾਲਣਾ। ਭਾਈ ਉਹਦਾ ਹੈ, ਭਾਈ ਜੈਤਾ ਜੀ ਜਿਨ੍ਹਾਂ ਨੂੰ ਬਾਬਾ ਜੈਤਾ, ਉਹਨਾਂ ਦੀ ਡਿਊਟੀ ਸੀ। ਖੈਰ 11 ਨਵੰਬਰ 1675 ਈਸਵੀ ਸੰਨ ਹੈ ਦਿੱਲੀ ਦਾ ਚਾਂਦਨੀ ਚੌਂਕ। ਸਤਿਗੁਰੂ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਇੱਕ ਬਰੋਟਾ ਬੜਾ ਵੱਡਾ ਬੋੜ ਦਾ ਦਰਖਤ ਸੀ, ਉਹਦੇ ਹੇਠਾਂ ਚੌਂਕੜਾ ਮਾਰ ਕੇ ਬੈਠੇ ਕਵੀ ਸੰਤੋਖ ਸਿੰਘ ਜੀ ਹੋਰਾਂ ਦੀ ਜ਼ੁਬਾਨੀ, ਬਈ ਜੁਲਾਦ ਤਿੱਖੀ ਤੇਗ ਲੈ ਕੇ ਆਇਆ ਅਤੇ ਜੁਲਾਦ ਵਿੱਚ ਅਤੇ ਗੁਰੂ ਤੇਗ ਬਹਾਦੁਰ ਪਾਤਸ਼ਾਹ ਵਿੱਚ ਆਪਸ ਵਿੱਚ ਵਿਦਵਾਨਾਂ ਨੇ ਵਾਰਤਾਲਾਪ ਕਰਾਈ ਹੈ। ਜਲਾਦ ਕਹਿੰਦਾ ਵੀ ਮਹਾਰਾਜ, ਤੁਸੀਂ ਸ਼ਾਇਦ ਮੈਨੂੰ ਜਾਣਦੇ ਨਹੀਂ, ਮੈਂ ਖਾਨਦਾਨੀ ਜੁਲਾਦ ਹਾਂ, ਮੇਰਾ ਤਾਂ ਜੱਦੀ ਪੁਸ਼ਤੀ ਕੰਮ ਹੀ ਹੈ, ਦਾਦੇ ਮੇਰੇ ਕੰਮ ਕਰਦੇ ਰਹੇ, ਪਿਓ ਮੇਰਾ ਇਹ ਕੰਮ ਕਰਦਾ ਮਰ ਗਿਆ, ਮੈਂ ਵੀ ਅਤੇ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ, ਸਾਡਾ ਤਾਂ ਕੰਮ ਹੀ ਹੈ ਲੋਕਾਂ ਨੂੰ ਕਤਲ ਕਰਨਾ, ਜਲਾਦੀ ਦਾ ਕੰਮ ਕਰਨਾ। ਕਹਿੰਦੇ ਉੱਥੇ ਮੇਰੇ ਹਜ਼ੂਰ ਨੇ ਬੜੇ ਪਿਆਰੇ ਬਚਨ ਕਹਿ ਸਨ, ਉਹਨੂੰ ਜੌਹਰੇ ਤੇਗ ਵਾਲੇ ਨੇ ਇਸ ਪ੍ਰਕਾਰ ਕਲਮ ਬੰਦ ਕੀਤਾ ਹੈ। ਕਹਿੰਦੇ ਨੇ ਸਤਿਗੁਰਾਂ ਦੇ ਬੋਲ ਸੀ ਕਿ ਮੈਂ ਹਾਂ ਤੇਗ ਅਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ ਅਤੇ ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ, ਮੈਂ ਤਾਂ ਜੰਮਦਿਆਂ ਤੇਗਾਂ ਦੀ ਸ਼ਾਮ ਆਣੀ, ਵੇਖ ਬਾਪੂ ਦੀਆਂ ਪਹਿਨੀਆਂ 2 ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਹੋ ਤੇਗਾਂ, ਵੇਖੀ ਆਉਣ ਵਾਲੇ ਭਵਿੱਖ ਵਿੱਚ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੈ ਗਈ ਤੇਰੀਆਂ ਖੋ ਤੇਗਾਂ। ਸ਼ਾਇਦ ਹਜ਼ੂਰ ਨੇ ਇੱਥੇ ਹੋਰ ਵੀ ਇਸ ਪ੍ਰਕਾਰ ਦੇ ਬਚਨ ਕਹਿ ਸਨ ਵਕਤ ਦੇ ਉਸ ਜਲਾਦ ਨੂੰ, ਭਈ ਜੁਲਾਦ ਕੀ ਪਤਾ ਤੇਰੇ ਆਉਣ ਵਾਲੇ ਪੁੱਤ ਪੋਤਰੇ ਕੰਮ ਛੱਡ ਜਾਣ ਜਲਾਦੀ ਦਾ, ਪਰ ਮੈਂ ਅਕਾਲ ਪੁਰਖ 'ਤੇ ਭਰੋਸਾ ਕਰਕੇ ਕਹਿ ਸਕਦਾ ਜਿਸ ਦਾਦੇ ਦਾ ਮੈਂ ਪੋਤਾ ਨਾ, ਜਿਹੜੇ ਮੇਰੇ ਵੱਡੇ ਵਡੇਰੇ ਨੇ,
ਲੋਕ ਵੱਡੇ ਵਡੇਰੇ ਆਪਣੀਆਂ ਆਉਣ ਵਾਲੀਆਂ ਔਲਾਦਾਂ ਦੇ ਨਾਂ 'ਤੇ ਜਗੀਰਾਂ ਲਵਾ ਕੇ ਜਾਂਦੇ ਨੇ ਜਗੀਰਾਂ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬੋਲ ਸੀ ਕਿ ਮੇਰੇ ਅਜ਼ਦਾਦ ਸੇ ਮੁਝਕੋ ਮਿਲਾ ਹੈ ਵਿਰਸਾ ਸ਼ਹਾਦਤ ਕਾ। ਸਾਡੇ ਵੱਡੇ ਵਡੇਰਿਆਂ ਤੋਂ ਸਾਨੂੰ ਜਿਹੜੀ ਵਿਰਾਸਤ ਮਿਲੀ ਆ ਉਹ ਸ਼ਹਾਦਤਾਂ ਦੀ ਮਿਲੀ ਹੈ। ਗੁਰੂ ਅਰਜਨ ਦੇਵ ਸਾਹਿਬ ਵਾਲੇ ਪਾਸੇ ਇਸ਼ਾਰਾ ਕਰਕੇ, ਮੇਰੇ ਅਜ਼ਦਾਦ ਸੇ ਮੁਝਕੋ ਮਿਲਾ ਹੈ ਵਿਰਸਾ ਸ਼ਹਾਦਤ ਕਾ, ਮੇਰੀ ਔਲਾਦ ਕੀ ਜ਼ਗੀਰ ਹੀ ਜਾਮੇ ਸ਼ਹਾਦਤ ਹੋ ਗਈ। ਔਰ ਜਲਾਦ ਨੂੰ ਸਤਿਗੁਰਾਂ ਕਿਹਾ, ਕੀ ਪਤਾ ਤੇਰਾ ਪੁੱਤਰ ਪੋਤਰਾ ਜਲਾਦੀ ਦਾ ਕੰਮ ਕਰੇ ਕਿ ਨਾ ਕਰੇ, ਪਰ ਮੈਂ ਦਾਅਵੇ ਨਾਲ ਕਹਿ ਸਕਦਾ ਅਕਾਲ ਪੁਰਖ ਪਰਮਾਤਮਾ ਦੇ ਭਰੋਸਾ ਕਰਕੇ ਬਈ ਮੇਰੀ ਆਉਣ ਵਾਲੀ ਔਲਾਦ ਦੀ ਜ਼ਗੀਰ ਵੀ ਇਹ ਜਾਮੇ ਸ਼ਹਾਦਤ ਹੀ ਹੋਏਗੀ। ਉੱਥੇ ਕਦੀਬ ਦੇ ਬੋਲ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਵਾਲੇ ਪਾਸੇ ਉਹਦੀ ਕਲਮ ਦੇ ਕੁਝ ਇਸ ਪ੍ਰਕਾਰ ਦੇ ਭਾਵ ਨੇ। ਉਹ ਕਹਿੰਦੇ, ਨਾ ਤੂੰ ਬੁੱਤ ਪੂਜੇ, ਨਾ ਤੂੰ ਤਿਲਕ ਲਾਏ, ਨਾ ਤੂੰ ਬੁੱਤ ਪੂਜੇ, ਨਾ ਤੂੰ ਤਿਲਕ ਲਾਏ, ਨਾ ਤੂੰ ਪਾਏ ਜੰਜੂ ਆਪਣੇ ਤਨ ਉੱਤੇ, ਫਿਰ ਵੀ ਤਿਲਕ ਜੰਜੂ ਦੀ ਰੱਖਿਆ ਲਈ ਦਿੱਤਾ ਸੀਸ ਤੂੰ ਅਸੀਂ ਅਤੀ ਪ੍ਰਸੰਨ ਹੋ ਕੇ। ਕਵੀ ਤੇਰੀ ਕੁਰਬਾਨੀ ਦੇ ਗੌਣ ਸੋਹਲੇ, ਮੈਂ ਅਣਜਾਣ ਕਾਸਦ ਕਿਹੜੇ ਬੋਲ ਬੋਲਾਂ, ਸਾਰੀ ਦੁਨੀਆ 'ਤੇ ਤੇਰਾ ਜਵਾਬ ਕੋਈ ਨਹੀਂ, ਕਿਹੜੀ ਤੱਕੜੀ 'ਚ ਤੇਰਾ ਇਸ਼ਕ ਤੋਲਾ। ਕੋਈ ਤਿਲਕ ਨਾਲ ਨਾਤਾ ਨਹੀਂ, ਕੋਈ ਜੰਜੂ ਨਾਲ ਸੰਬੰਧ ਨਹੀਂ, ਨਾ ਗੁਰੂ ਤੇਗ ਬਹਾਦਰ ਸਾਹਿਬ ਤਿਲਕ ਲਾਉਂਦੇ ਨੇ ਨਾ ਜੰਜੂ ਪਹਿਣਦੇ ਨੇ, ਪਰ ਫਿਰ ਵੀ ਤਿਲਕ ਜੰਜੂ ਦੇ ਧਰਮ ਦੀ ਰੱਖਿਆ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਰੱਖਿਆ ਕਰ ਵਿਖਾਈ। ਔਰ ਮਨੁੱਖੀ ਹੱਕਾਂ ਦੇ ਰਹਿਬਰ, ਮਨੁੱਖੀ ਹੱਕਾਂ ਦੇ ਧਾਰਮਿਕ ਆਜ਼ਾਦੀ ਦੇ ਰਾਖੇ ਨੇ ਗੁਰੂ ਤੇਗ ਬਹਾਦਰ ਸਾਹਿਬ। ਅੱਜ ਜਦੋਂ ਪੜ੍ਹਦੇ ਸੁਣਦੇ ਹਾਂ, ਲੋਕਾਂ ਦੀ ਜ਼ਬਾਨ ਨਾ ਅੱਕਦੀ ਏ ਨਾ ਥੱਕਦੀ ਏ, ਰਾਸ਼ਟਰਪਿਤਾ ਰਾਸ਼ਟਰਪਿਤਾ। ਤੁਸੀਂ ਹਿੰਦੁਸਤਾਨ ਦਾ ਪਿਛਲੀਆਂ 4-5 ਸਦੀਆਂ ਦਾ ਇਤਿਹਾਸ ਪੜ੍ਹੋ, ਇਮਾਨਦਾਰੀ ਨਾਲ ਕਦੀ ਸੋਚੋ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਮਨਫੀ ਕਰ ਦਿਓ। ਆ ਜਿਹੜੇ ਰਾਸ਼ਟਰ ਦੀਆਂ ਡੀਂਗਾਂ ਮਾਰਦੇ ਨੇ ਨਾ ਲੋਕ, ਇਹ ਰਾਸ਼ਟਰ ਧਰਮ ਕਰਕੇ ਡਿੱਗ ਪੈਂਦਾ। ਨਾ ਬਾਣੀ ਹੈ ਨਾ ਕੁਰਬਾਨੀ ਹੈ, ਇਹ ਰਾਸ਼ਟਰ ਜਿਹੜਾ ਖੜੋਤਾ ਹੈ ਇਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੀ ਬਦੌਲਤ ਖੜੋਤਾ। ਅੱਜ ਕਿੰਨਾ ਚੰਗਾ ਹੁੰਦਾ ਜੇ ਮੇਰੇ ਦੇਸ਼ ਵਾਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਰਾਸ਼ਟਰਪਿਤਾ ਕਹਿ ਕੇ ਸਨਮਾਨ ਦਿੰਦੇ, ਤਾਂ ਹੋਣੀ ਤਾਂ ਨਹੀਂ ਐਸੀ ਗੱਲ। ਕਿਉਂਕਿ ਜੋ ਸੱਚ ਹੈ ਉਹ ਇਹਨਾਂ ਲਈ ਹਜ਼ਮ ਕਰਨਾ ਔਖਾ ਹੈ। ਜਿਨ੍ਹਾਂ ਰਾਸ਼ਟਰ ਲਈ ਕੁਛ ਨਹੀਂ ਕੀਤਾ ਉਹ ਰਾਸ਼ਟਰਪਿਤਾ ਬਣ ਕੇ ਬਹਿ ਗਏ, ਔਰ ਜਿਨ੍ਹਾਂ ਨੇ ਰਾਸ਼ਟਰ ਲਈ ਆਪਣਾ ਆਪਾ ਔਰ ਆਪਣੀਆਂ ਔਲਾਦ ਤੱਕ ਵੀ ਵਾਰ ਦਿੱਤੀ, ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ। ਸ਼ਾਇਦ ਉਹਨਾਂ ਦੇ ਨਾਮ ਦੀ ਤਾਂ ਵਕਤ ਦੇ ਰਾਸ਼ਟਰ ਵਾਲੇ ਛੁੱਟੀ ਵੀ ਨਾ ਕਰਦੇ ਹੁਣ, ਵੀ ਅੱਜ ਘਰ ਸੋ ਕੰਮ ਅਸੀਂ ਹੋਰ ਨਹੀਂ ਕਰ ਸਕਦੇ, ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਸ਼ਹੀਦੀ ਦਿਹਾੜੇ 'ਤੇ ਕੰਮ ਸੋ ਕੰਮ ਛੁੱਟੀ ਕਰਕੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਲਈਏ। ਸ਼ਾਇਦ ਉਹ ਵੀ ਵਿਚਾਰਿਆਂ ਰੌਲਾ ਸਿੱਖਾਂ ਪਾਇਆ ਹੋਣਾ, ਅਤੇ ਤਾਂ ਭਾਵੇਂ ਕੋਈ ਗੱਲ ਬਣੇ, ਵਰਨਾ ਮੁਸ਼ਕਲ ਹੀ ਹੈ। ਕਿਉਂਕਿ ਹੁਣ ਦੂਜੇ ਦਰਜੇ ਦੇ ਹੋ ਗਏ ਨੇ ਸ਼ਹਿਰੀ, ਹੁਣ ਲੋੜ ਨਹੀਂ ਰਹੀ ਇਹਨਾਂ ਦੀ। ਜਦੋਂ ਲੋੜ ਸੀ ਉਦੋਂ ਸਾਨੂੰ ਖੜਗਧਾਰੀ ਬਾਂਹ ਬਣਾ ਕੇ ਵਰਤਿਆ, ਬਈ ਤੁਸੀਂ ਤਾਂ ਸਿੱਖੋ ਬੜੇ ਬਾ ਕਮਾਲ ਹੋ, ਤੁਹਾਡਾ ਤਾਂ ਮੁਕਾਬਲਾ ਹੀ ਕੋਈ। ਜਦੋਂ ਲੋੜ ਲੰਘ ਗਈ ਉਦੋਂ ਫਿਰ ਭੁੱਲ ਗਏ ਵੀ ਤੂੰ ਕੌਣ ਅਤੇ ਮੈਂ ਕੌਣ ਵਾਲੀ ਗੱਲ ਹੋ ਗਈ। 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਸੀਸ ਲਵਾਰਿਆ ਦਿੱਲੀ ਤੋਂ। ਔਰ ਇਹ ਦੁਨੀਆ ਦੇ ਵਿੱਚ ਅਖੀਰਲੀ ਅੰਤਲੀ ਅਤੇ ਪਹਿਲੀ ਮਿਸਾਲ ਹੋਏਗੀ। ਇੱਥੇ ਆਪਣਿਆਂ ਲਈ ਤਾਂ ਬਥੇਰੇ ਇਸ ਪ੍ਰਕਾਰ ਆਪਣੀਆਂ ਜਿੰਦਾਂ ਵਾਰਦੇ ਮਿਲਣਗੇ, ਪਰ ਦੁਨੀਆ ਦਾ ਇਤਿਹਾਸ ਵਿੱਚ ਪਹਿਲੀ ਅਤੇ ਅੰਤਲੀ ਘਟਨਾ ਹੈ
ਕਿ ਕਿਸੇ ਬਗਾਨੇ ਧਰਮ ਦੇ ਲਈ ਵੀ ਇੱਦਾਂ ਅੱਗੇ ਹੋ ਕੇ ਉਹਨਾਂ ਨੂੰ ਧਾਰਮਿਕ ਆਜ਼ਾਦੀ ਦਿਵਾਉਣ ਵਿੱਚ ਆਪਣਾ ਆਪੇ ਤੱਕ ਦੀ ਜਿਹੜੀ ਇਹ ਸ਼ਹੀਦੀ ਕੁਰਬਾਨੀ ਉਹ ਕਰਦੇ ਨੇ। ਇਹ ਅੰਤਲੀ ਮਿਸਾਲ ਤੁਹਾਨੂੰ ਮਿਲੇਗੀ ਔਰ ਪਹਿਲੀ ਅਤੇ ਅਖੀਰਲੀ ਭਾਈ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਪ੍ਰਕਾਰ ਕੁਰਬਾਨੀ ਦਿੱਤੀ ਹੈ। ਅਤੇ ਮੈਂ ਇਹ ਵੀ ਸੁਨਿਮਰ ਬੇਨਤੀ ਕਰਨੀ ਚਾਹੁੰਦਾ ਕਿੰਨਾ ਚੰਗਾ ਹੋਵੇ, ਚਲੋ ਸਿੱਖਾਂ ਦੇ ਤਾਂ ਉਹ ਨੌਵੇਂ ਰਹਿਬਰ ਨੇ, ਉਹਨਾਂ ਚੇਤੇ ਕਰਨਾ ਹੀ ਕਰਨਾ, ਪਰ ਮੈਂ ਆਪਣੇ ਗੁਆਂਢੀ ਧਰਮ ਵਾਲੇ ਵੀਰਾਂ ਹਿੰਦੂ ਵੀਰਾਂ ਨੂੰ ਵੀ ਇਹ ਸੁਨਿਮਰ ਬੇਨਤੀ ਕਰਿਆ ਕਰਦਾ, ਵੀਰੋ ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਕੁਰਬਾਨੀ ਨੂੰ ਨਹੀਂ ਭੁੱਲਣਾ ਚਾਹੀਦਾ। ਅੱਜ ਮੰਦਰ ਦੇ ਟੱਲ, ਅੱਜ ਮੰਦਰ ਦੇ ਦੀਵੇ, ਇਹ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਦੀ ਬਦੌਲਤ ਮੰਦਰ ਦੇ ਦਰਵਾਜ਼ੇ ਖੁੱਲ੍ਹੇ ਨੇ, ਵਰਨਾ ਇਹ ਮੰਦਰਾਂ ਦੀ ਥਾਂ 'ਤੇ ਅੱਜ ਮਸੀਤਾਂ ਹੁੰਦੀਆਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਵੀ ਸੰਤੋਖ ਸਿੰਘ ਦੇ ਬੋਲ ਕਿ ਨਾ ਮੈਂ ਆਪਣੇ ਆਪ ਨੂੰ ਸਿੰਘ ਅਖਵਾ ਸਕਦਾ, ਨਾ ਅਖਵਾ ਸਕਦਾ ਸਾਂ, ਨਾ ਤੁਸੀਂ ਰਾਮ ਸ਼ਾਮ ਅਖਵਾ ਸਕਦੇ ਸੀ। ਔਰੰਗਜ਼ੇਬ ਨੇ ਸਾਰੇ ਦੀਨ ਮੁਹੰਮਦ 'ਤੇ ਖਾਣ ਬਣਾ ਕੇ ਰੱਖਦੇ ਨੇ ਸੀ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਕੁਰਬਾਨੀ ਦੀ ਬਦੌਲਤ ਹੈ ਕਿ ਤੁਸੀਂ ਆਪਣੇ ਆਪ ਨੂੰ ਰਾਮ ਸ਼ਾਮ ਅਖਵਾ ਰਹੇ ਹੋ। ਅਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਇਹ ਕੁਰਬਾਨੀ ਨਾ ਕਰਦੇ, ਹਿੰਦੁਸਤਾਨ ਦੀ ਸੰਸਕ੍ਰਿਤੀ, ਹਿੰਦੁਸਤਾਨ ਦਾ ਸੱਭਿਆਚਾਰ, ਹਿੰਦੁਸਤਾਨ ਦੇ ਧਰਮ ਦਾ ਮਲੀਆ ਮੇਟ ਔਰੰਗਜ਼ੇਬ ਨੇ ਕਰਕੇ ਰੱਖ ਦੇਣਾ ਸੀ। ਕਦੀ ਇਮਾਨਦਾਰੀ ਨਾਲ ਪੜ੍ਹੋ ਸਹੀ। ਇਸ ਲਈ ਸੁਨਿਮਰ ਬੇਨਤੀ, 11 ਨਵੰਬਰ 1675 ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਬਾਬਾ ਜੈਤਾ ਸੀਸ ਚੁੱਕ ਕੇ ਸ਼੍ਰੀ ਆਨੰਦਪੁਰ ਸਾਹਿਬ ਪਹੁੰਚਦਾ, ਬੜੀ ਕੁਰਬਾਨੀ ਉਸ ਗੁਰੂ ਕੇ ਸਿੰਘ ਦੀ, ਔਰ ਭਾਈ ਲੱਖੀ ਸ਼ਾਹ ਆਪਣੇ ਗ੍ਰਹਿ ਵਿਖੇ, ਘਰ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਧੜ ਦਾ ਸੰਸਕਾਰ ਕਰਦਾ, ਔਰ ਇਹ ਅਦੁੱਤੀ ਕੁਰਬਾਨੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ, ਜਿਹੜੀ ਹਮੇਸ਼ਾ ਧਰੂ ਤਾਰੇ ਦੇ ਵਾਂਗੂ ਦੁਨੀਆ ਦੇ ਇਤਿਹਾਸ ਵਿੱਚ ਚਮਕਦੀ ਰਹਿ ਗਈ। ਅੱਜ ਸ਼ਿਵਾ ਜੀ ਮੁਰੱਟੇ ਦੀ ਗੱਲ ਹੁੰਦੀ ਹੈ, ਉਹਨਾਂ ਦਾ ਪਾਠ, ਉਹਨਾਂ ਦਾ ਸਿਲੇਬਸ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਕਿੰਨਾ ਚੰਗਾ ਹੋਵੇ। ਜੇ ਅਸੀਂ ਚਾਹੁੰਦੇ ਹਾਂ ਵੀ ਰਾਸ਼ਟਰ ਦੇ ਬੱਚਿਆਂ ਵਿੱਚ ਸਮਰਪਣਪਣ ਦੇਸ਼ ਲਈ ਕੌਮ ਲਈ ਆਏ, ਤੇ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਵਰਗੇ ਇਸ ਮਹਾਨ ਕੁਰਬਾਨੀ ਦੇ ਮੁਜੱਸਮੇ ਦਾ ਸਿਲੇਬਸ ਵੀ ਬੱਚਿਆਂ ਨੂੰ ਸਕੂਲਾਂ 'ਚ ਪੜ੍ਹਾਇਆ ਜਾਏ। ਜੇ ਅਸੀਂ ਚਾਹੁੰਦੇ ਹਾਂ ਬੱਚਿਆਂ ਵਿੱਚ ਕੁਰਬਾਨੀ ਕਰਨ ਦਾ ਜਜ਼ਬਾ, ਆਪਣੇ ਰਾਸ਼ਟਰ ਦੇ ਪ੍ਰਤੀ ਵਫਾਦਾਰੀ ਬਣ ਕੇ ਵਿਚਰਨ ਦਾ ਜਜ਼ਬਾ ਪੈਦਾ ਹੋਏ, ਤਾਂ ਫਿਰ ਉਹਨਾਂ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਤਿਹਾਸ ਨੂੰ ਪੜ੍ਹਾਉਣਾ ਪਏਗਾ। ਅਤੇ ਪੜ੍ਹਾਉਣਾ ਕੀ, ਅਸੀਂ ਤਾਂ ਰਹਿੰਦਾ ਖਤਮ ਕਰਕੇ ਰੱਖ ਦਿੱਤਾ। ਜਿਹੜਾ ਕੋਈ ਮਾੜਾ ਮੋਟਾ ਹੈ ਉਹ ਉੱਦਾਂ RSS ਦੇ ਢਹਿ ਚੜ੍ਹ ਕੇ ਉਹਦੇ ਵਿੱਚ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਕੀ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਨੂੰ ਘਟਿਓ ਮਿੱਟੀ ਰੋਲੀ ਜਾ ਰਹੇ। ਅੱਜ ਸੋਚਣਾ ਬਣਦਾ। ਤੋ ਇਤਨੀਆਂ ਕੁ ਬੇਨਤੀਆਂ ਗੁਰੂ ਸਵਾਰੀ ਸਾਧ ਸੰਗਤ ਪ੍ਰਵਾਨ ਕਰਨੀ ਆਓ, ਗੁਰੂ ਸਵਾਰਿਆਂ ਦੇ ਪਾਸੋਂ ਅੰਮ੍ਰਿਤ ਬਾਣੀ ਦਾ ਕੀਰਤਨ ਸ਼੍ਰਵਣ ਕਰੀਏ। ਪੁੱਲ ਚੁੱਕ ਦੀ ਖਿਮਾ ਮੰਗਦਿਆਂ ਹੋਇਆਂ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।